ਸਾਡੇ ਪਾਰਟੀ ਦੀ ਬਦਨਾਮੀ ਕਰ ਰਹੇ ਨੇ ਵੀ ਟੀਮ ਬਣ ਕੇ ਕੰਮ ਕਰ ਰਹੇ ਨੇ ਜਿਹੜਾ ਪ੍ਰਦਰਸ਼ਨ ਅੱਜ ਹੋ ਰਿਹਾ ਹੈ ਇਹ ਪਾਰਟੀ ਹਾਈ ਕਮਾਂਡ ਦੇ ਹੁਕਮਾਂ ਦੇ ਹਿਸਾਬ ਨਾਲ ਹੋ ਰਿਹਾ ਹੈ ਜਦਕਿ ਇਹ ਹੋਣਾ ਨਹੀਂ ਚਾਹੀਦਾ ਸੀ ਕਾਂਗਰਸ ਪਾਰਟੀ ਹੀ ਕਾਂਗਰਸ ਪਾਰਟੀ ਦੇ ਖਿਲਾਫ ਬੈਠੀ ਆ ਅਸੀਂ ਸਰਦਾਰ ਸ਼ਮਸ਼ੇਰ ਸਿੰਘ ਦੁੱਲੋ ਦੇ ਘਰ ਦੇ ਅੱਗੇ ਘਰਾਓ ਕਰਨ ਵਾਸਤੇ ਇੱਥੇ ਆਏ ਹਾਂ ਘੱਟੋ ਘੱਟ 100-150 ਬੰਦਾ ਇੱਥੇ ਆਇਆ ਬੈਠਾ ਪਿੰਡਾਂ ਦੇ ਵਿੱਚੋਂ ਵੀ ਆਏ ਨੇ ਸ਼ਹਿਰ 'ਚੋਂ ਵੀ ਆਏ ਨੇ ਅਤੇ ਲੇਕਿਨ ਇਹ ਨਹੀਂ ਹੋਣਾ ਚਾਹੀਦਾ ਸਾਨੂੰ ਜੇ ਕੋਈ ਗਲਤ ਕੰਮ ਕਰ ਰਿਹਾ ਤਾਂ ਉਹਦੀ ਜਿਹੜੀ ਰਿਪੋਰਟ ਆ ਹਾਈਕਮਾਂਡ ਨੂੰ ਦੇਣੀ ਚਾਹੀਦੀ ਹੈ ਅਤੇ ਬੈਠ ਕੇ ਅੰਦਰੋਂ ਅੰਦਰ ਇਸ ਗੱਲ ਨੂੰ ਨਿਬੇੜਨ ਸਾਡੀ ਜਿਹੜੀ ਪਾਰਟੀ ਦੇ ਵਰਕਰ ਨੇ ਉਹਨਾਂ ਦਾ ਮਨੋਬਲ ਗਿਰਦਾ ਇਹ ਦੂਜੀਆਂ ਜਿਹੜੀਆਂ ਤਾਕਤਾਂ ਨੇ ਉਂਗਲ ਲਾ ਕੇ ਪਰੇ ਹੋ ਜਾਂਦੀਆਂ ਨੇ ਜਿਉਂ ਜਿਉਂ 2022 ਦੀਆਂ ਚੋਣਾਂ ਨੇੜੇ ਆ ਰਹੀਆਂ ਨੇ ਤਿਉਂ ਤਿਉਂ ਪੰਜਾਬ 'ਚ ਸਿਆਸੀ ਹਲਚਲ ਵੱਧ ਹੀ ਜਾ ਰਹੀ ਹੈ ਇੱਕ ਪਾਸੇ ਕੈਪਟਨ ਸਰਕਾਰ ਲਈ ਕੋਰੋਨਾ ਮਹਾਮਾਰੀ ਅਤੇ ਦੂਜੇ ਪਾਸੇ ਕਾਂਗਰਸੀ ਰਾਜ ਸਭਾ ਸੰਸਦ ਮੈਂਬਰ ਸ਼ਮਸ਼ੇਰ ਸਿੰਘ ਦੁੱਲੋ ਅਤੇ ਪ੍ਰਤਾਪ ਸਿੰਘ ਬਾਜਵਾ ਦੀ ਬਗਾਵਤੀ ਸੁਰਾਂ ਨੇ ਕੈਪਟਨ ਸਰਕਾਰ ਨੂੰ ਚਿੰਤਾ 'ਚ ਪਾ ਰੱਖਿਆ ਏ ਜਿਸ ਦੇ ਨਾਲ ਇੱਕ ਵਾਰ ਮੁੜ ਕੈਪਟਨ ਸਰਕਾਰ ਦੀ ਕਾਰਗੁਜ਼ਾਰੀ 'ਤੇ ਅਨੇਕਾਂ ਸਵਾਲ ਖੜ੍ਹੇ ਕੀਤੇ ਗਏ ਨੇ ਹੁਣ ਇਹਨਾਂ ਸੀਨੀਅਰ ਲੀਡਰਾਂ ਦਾ ਵਿਰੋਧ ਵੀ ਕੀਤਾ ਜਾ ਰਿਹਾ ਏ ਖੰਨਾ ਬਲਾਕ ਦੇ ਅਤੇ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਨੇ ਸ਼ਮਸ਼ੇਰ ਸਿੰਘ ਦੁੱਲੋ ਦੇ ਘਰ ਬਾਹਰ ਧਰਨਾ ਦਿੰਦਿਆਂ ਕਿਹਾ ਸੀ ਹਾਈਕਮਾਂਡ ਦੇ ਹੁਕਮਾਂ 'ਤੇ ਧਰਨਾ ਦੇ ਰਹੇ ਹਾਂ ਦੇਖੋ ਜਿਹੜਾ ਪ੍ਰਦਰਸ਼ਨ ਅੱਜ ਹੋ ਰਿਹਾ ਹੈ ਇਹ ਪਾਰਟੀ ਹਾਈਕਮਾਂਡ ਦੇ ਹੁਕਮਾਂ ਦੇ ਹਿਸਾਬ ਨਾਲ ਹੋ ਰਿਹਾ ਹੈ ਉਹਨਾਂ ਦੇ ਨਿਰਦੇਸ਼ਾਂ ਨਾਲ ਹੋ ਰਿਹਾ ਇਹ ਜਦਕਿ ਇਹ ਹੋਣਾ ਨਹੀਂ ਚਾਹੀਦਾ ਸੀ ਕਾਂਗਰਸ ਪਾਰਟੀ ਹੀ ਕਾਂਗਰਸ ਪਾਰਟੀ ਦੇ ਖਿਲਾਫ ਬੈਠੀ ਆ ਅਸੀਂ ਸਰਦਾਰ ਸ਼ਮਸ਼ੇਰ ਸਿੰਘ ਦੁੱਲੋ ਦੇ ਘਰ ਦੇ ਅੱਗੇ ਘਿਰਾਓ ਕਰਨ ਵਾਸਤੇ ਇੱਥੇ ਆਏ ਹਾਂ ਘੱਟੋ ਘੱਟ 100-150 ਬੰਦਾ ਇੱਥੇ ਆਇਆ ਬੈਠਾ ਪਿੰਡਾਂ ਦੇ ਵਿੱਚੋਂ ਵੀ ਆਏ ਨੇ ਸ਼ਹਿਰ 'ਚੋਂ ਵੀ ਆਏ ਨੇ ਅਤੇ ਲੇਕਿਨ ਇਹ ਨਹੀਂ ਹੋਣਾ ਚਾਹੀਦਾ ਸਾਨੂੰ ਜੇ ਕੋਈ ਗਲਤ ਕੰਮ ਕਰ ਰਿਹਾ ਤਾਂ ਉਹਦੀ ਜਿਹੜੀ ਰਿਪੋਰਟ ਆ ਹਾਈਕਮਾਂਡ ਨੂੰ ਦੇਣੀ ਚਾਹੀਦੀ ਹੈ ਇਹ ਬੈਠ ਕੇ ਅੰਦਰੋਂ ਅੰਦਰ ਇਸ ਗੱਲ ਨੂੰ ਨਿਬੇੜਨ ਸਾਡੀ ਜਿਹੜੀ ਪਾਰਟੀ ਦੇ ਵਰਕਰ ਨੇ ਉਹਨਾਂ ਦਾ ਮਨੋਬਲ ਗਿਰਦਾ ਇਹ ਦੂਜੀਆਂ ਜਿਹੜੀਆਂ ਤਾਕਤਾਂ ਨੇ ਉਂਗਲ ਲਾ ਕੇ ਪਰੇ ਹੋ ਜਾਂਦੀਆਂ ਨੇ ਇਹ ਤਾਂ ਚਾਹੁੰਦੀਆਂ ਨੇ ਵੀ ਇਸੇ ਤਰ੍ਹਾਂ ਹੀ ਸਾਲੇ ਲੜਦੇ ਰਹਿਣ ਇਹ ਲੇਕਿਨ ਇਹ ਜਿਹੜੀ ਲੜਾਈ ਹੋ ਰਹੀ ਹੈ ਬਹੁਤ ਗਲਤ ਹੋ ਰਹੀ ਹੈ ਪਾਰਟੀ ਹਾਈਕਮਾਂਡ ਨੂੰ ਚਾਹੀਦਾ ਵੀ ਇਹਨਾਂ ਨੂੰ ਬਿਠਾ ਕੇ ਅੰਦਰ ਬਿਠਾ ਕੇ ਜਿਹੜਾ ਵੀ ਹੈ ਇਹਨਾਂ ਦਾ ਮਸਲਾ ਹੱਲ ਕੀਤਾ ਜਾਵੇ ਲੇਕਿਨ ਜਿਹੜੀਆਂ ਸ਼ਰਾਬ ਦੀਆਂ ਫੈਕਟਰੀਆਂ ਫੜੀਆਂ ਨੇ ਇਹ ਫੈਕਟਰੀਆਂ ਪੁਲਿਸ ਨੇ ਫੜੀਆਂ ਨੇ ਪੁਲਿਸ ਨੇ ਫੜੀਆਂ ਨੇ ਉਹਨਾਂ ਦੇ ਖਿਲਾਫ ਪਰਚੇ ਹੋ ਗਏ ਅਸੀਂ ਕਹਿੰਦੇ CBI ਤੋਂ ਮੰਗ ਕਰਾਓ ਜਾਂਚ ਕਰਾਓ ਸਾਨੂੰ ਕੀ ਇਤਰਾਜ਼ ਹੈ ਇਸ ਗੱਲ ਦਾ ਸਾਡੇ ਬਾਰੇ ਵੀ ਬੋਲਿਆ ਸਟੇਜਾਂ ਦੇ ਉੱਤੇ ਪਰ ਅਸੀਂ ਤਾਂ ਸਰਕਾਰ ਦੇ ਲਾਇਸੈਂਸੀ ਹਾਂ ਸਰਕਾਰ ਨੂੰ ਰੈਵੀਨਿਊ ਦਿੰਦੇ ਹਾਂ ਕਰੋੜਾਂ ਰੁਪਏ ਜਿਹਦੇ ਨਾਲ ਸਾਰੀ ਸਰਕਾਰ ਚੱਲਦੀ ਆ ਅਸੀਂ ਉਹ ਠੇਕੇਦਾਰ ਹਾਂ ਅਸੀਂ ਇਹ ਧਾਂਦਲੇ ਵਾਲੇ ਠੇਕੇਦਾਰ ਨਹੀਂ ਹੈਗੇ ਜਾਂ ਅਸੀਂ ਜਿਹੜਾ ਧੰਦਾ ਕਰਦੇ ਹਾਂ ਉਹ ਠੇਕੇਦਾਰ ਨਹੀਂ ਹੈਗੇ ਅਸੀਂ ਲਾਇਸੈਂਸੀ ਠੇਕੇਦਾਰ ਹਾਂ ਸਰਕਾਰ ਨੇ ਸਾਨੂੰ ਲਾਇਸੈਂਸ ਦਿੱਤਾ ਹੈ ਕਰੋੜਾਂ ਦੇ ਹਿਸਾਬ ਨਾਲ ਸਾਡੇ ਰੈਵੀਨਿਊ ਜਾ ਰਿਹਾ ਪ੍ਰਧਾਨ ਜੀ ਜੇਕਰ ਜਿਵੇਂ ਹੁਣ ਤੁਸੀਂ ਗੱਲ ਕਰ ਰਹੇ ਵੀ ਹਾਈਕਮਾਂਡ ਦੇ ਕੋਲ ਬੈਠ ਕੇ ਗੱਲ ਹੋ ਜਾਂਦੀ ਜਿਵੇਂ ਅੱਜ ਤੁਸੀਂ ਪ੍ਰਦਰਸ਼ਨ ਕਰਨ ਸੀਨੀਅਰ ਹਾਈਕਮਾਂਡ ਦੇ ਕੋਲ ਗੱਲ ਪਹੁੰਚਾ ਸਕਦੇ ਨਹੀਂ ਦੇਖੋ ਅਸੀਂ ਤਾਂ ਜਿਹੜੀ ਸਾਡੇ ਤਾਂ ਉੱਚੀ ਉੱਪਰ ਹਾਈਕਮਾਂਡ ਬੈਠੀ ਹੈ ਉਹਨਾਂ ਨੇ ਕਰਨਾ ਹੈ ਅਸੀਂ ਤਾਂ ਮਤਲਬ ਕਿ ਸਾਨੂੰ ਤਾਂ ਜੋ ਥੱਲੇ ਹੁਕਮ ਹੁੰਦਾ ਸੀ ਹੁਕਮ ਕਰੀ ਜਾਂਦੇ ਜਿੱਦਾਂ ਕਿ ਹੁਣ ਕੈਪਟਨ ਅਮਰਿੰਦਰ ਸਿੰਘ ਵੀ ਚਿੰਤਤ ਨੇ ਵੀ ਕੋਵਿਡ ਨੂੰ ਲੈ ਕੇ ਵੀ ਕਾਫੀ ਵੱਧ ਰਿਹਾ ਉਹ ਤਾਂ ਦੇਖੋ ਰਸ਼ ਤਾਂ ਦੇਖੋ ਗੱਲ ਆ ਵੀ ਅਸੀਂ ਤਾਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਮਾਸਕ ਲੈ ਕੇ ਵੀ ਤੇ ਬੈਠੇ ਹਾਂ ਸੋਸ਼ਲ ਡਿਸਟੈਂਸ ਦਾ ਵੀ ਅਸੀਂ ਖਿਆਲ ਰੱਖਦੇ ਹਾਂ ਹਰ ਚੀਜ਼ ਦਾ ਅਸੀਂ ਖਿਆਲ ਰੱਖਦੇ ਹਾਂ ਇਹ ਪ੍ਰਦਰਸ਼ਨ ਜਿਹੜਾ ਹੈ ਸਾਨੂੰ ਪੰਜਾਬ ਕਾਂਗਰਸ ਵੱਲੋਂ ਨਿਰਦੇਸ਼ ਨੇ ਹਲਕਾ ਵਾਈਜ਼ ਜਿਹੜਾ ਕਿ ਸਾਡੇ ਆਪਣੇ ਹੀ ਦੋ ਲੀਡਰ ਪਾਰਟੀ ਦੀ ਛਵੀ ਖਰਾਬ ਕਰਨ ਲੱਗੇ ਹੋਏ ਨੇ ਜਿਨ੍ਹਾਂ ਨੂੰ ਪਾਰਟੀ ਨੇ ਹੁਣ ਤੱਕ ਇੰਨਾ ਕੁਛ ਨਿਵਾਜਿਆ ਪਾਰਟੀ ਨੇ ਹਰ ਇੱਕ ਅਹੁਦਾ ਉਹਨਾਂ ਨੂੰ ਦਿੱਤਾ ਅਤੇ ਬੜੇ ਅਹਿਮ ਅਹੁਦਿਆਂ 'ਤੇ ਉਹ ਅੱਜ ਵੀ ਬੈਠੇ ਨੇ ਲੇਕਿਨ ਉਹ ਪਾਰਟੀ ਦੀ ਛਵੀ ਖਰਾਬ ਕਰ ਰਹੇ ਨੇ ਮੈਂ ਉਹਨਾਂ ਨੂੰ ਪੁੱਛਣਾ ਚਾਹੂੰਗਾ ਕਿ ਜੇ ਸ਼ਰਾਬ ਦੀਆਂ ਫੈਕਟਰੀਆਂ ਜਾਂ ਆਪਾਂ ਖੰਨੇ ਹਲਕੇ ਦੀ ਗੱਲ ਕਰੀਏ ਸ਼ਰਾਬ ਦੀ ਫੈਕਟਰੀ ਖੰਨੇ 'ਚ ਫੜੀ ਗਈ ਕੀ ਇਹ ਫੈਕਟਰੀ ਹਿਮਾਚਲ ਤੋਂ ਪੁਲਿਸ ਨੇ ਆ ਕੇ ਫੜੀ ਕੀ ਇਹ ਫੈਕਟਰੀ ਹਰਿਆਣਾ ਪੁਲਿਸ ਨੇ ਫੜੀ ਜਾਂ ਸੈਂਟਰ ਦੀ CBI ਨੇ ਫੜੀ ਜਾਂ ਸਾਡੇ ਨਾਲ ਦੇ ਕਿਸੇ ਹਲਕੇ ਦੇ ਪੁਲਿਸ ਵਾਲਿਆਂ ਨੇ ਆ ਕੇ ਫੜੀ ਉਹ ਫੜੀ ਤਾਂ ਖੰਨਾ ਪੁਲਿਸ ਨੇ ਫੜੀ ਨਾ ਇਹਦਾ ਮਤਲਬ ਕੀ ਹੈ ਵੀ ਸਰਕਾਰ ਦਾ ਜਿਹੜਾ ਏਜੰਡਾ ਉਹ ਬਿਲਕੁਲ ਕਲੀਅਰ ਹੈ ਕਿ ਜਿਹੜਾ ਨਸ਼ਾ ਹੈ ਉਹ ਬਿਲਕੁਲ ਵੀ ਵਿਕਣ ਨਹੀਂ ਦਿੱਤਾ ਜਾਊਗਾ ਖੰਨਾ ਪੁਲਿਸ ਨੂੰ ਸ਼ਾਬਾਸ਼ ਦੇਣ ਦੀ ਬਜਾਏ ਉਹ ਇਸ ਗੱਲ ਨੂੰ ਜੇ ਸਰਕਾਰ ਦਾ ਏਜੰਡਾ ਕਲੀਅਰ ਹੈ ਪੁਲਿਸ ਨੂੰ ਖੁੱਲ੍ਹੇ ਹੀ ਆਰਡਰ ਨੇ ਵੀ ਇਹੋ ਜਿਹੇ ਕੋਈ ਵੀ ਅਨਸਰ ਨੂੰ ਬਖਸ਼ਿਆ ਨਾ ਜਾਵੇ ਤਾਂ ਹੀ ਪੁਲਿਸ ਨੇ ਇਹ ਕੰਮ ਕੀਤਾ ਅਤੇ ਪੁਲਿਸ ਦੀ ਬਹਾਦਰੀ ਦੇ ਉਹਨਾਂ ਨੂੰ ਪੁਲਿਸ ਨੂੰ ਸ਼ਾਬਾਸ਼ ਦੇਣ ਦੀ ਬਜਾਏ ਪੰਜਾਬ ਪੁਲਿਸ ਨੂੰ ਪੁੱਛਣਾ ਕਿਉਂਕਿ ਉਹਨਾਂ ਨੂੰ ਤਕਲੀਫ ਹੈ ਕਿ ਇਹ ਸ਼ਰਾਬ ਦੀਆਂ ਫੈਕਟਰੀਆਂ ਫੜੀਆਂ ਕਿਉਂ ਜਾ ਰਹੀਆਂ ਇੱਦਾਂ ਹੀ ਮਜੀਠੀਆ ਸਾਹਿਬ ਨੂੰ ਤਕਲੀਫ ਹੈ ਕਿਉਂਕਿ ਉਹਨਾਂ ਦੇ 10 ਸਾਲ ਦੇ ਜਿਹੜਾ ਉਹਨਾਂ ਦਾ ਟਰਮ ਸੀ ਉਹਦੇ 'ਚ ਇੱਕ ਵੀ ਫੈਕਟਰੀ ਨਹੀਂ ਫੜੀ ਗਈ ਕਿ ਉਦੋਂ ਨਜਾਇਜ਼ ਸ਼ਰਾਬ ਨਹੀਂ ਸੀ ਵਿਕਦੀ ਉਦੋਂ ਇੰਨੀ ਜ਼ਿਆਦਾ ਨਜਾਇਜ਼ ਸ਼ਰਾਬ ਵਿਕਦੀ ਸੀ ਘਰ ਘਰ ਸ਼ਰਾਬ ਵਿਕਦੀ ਸੀ ਲੇਕਿਨ ਜਿਹੜਾ ਹੁਣ ਦੀ ਕਾਂਗਰਸ ਗਵਰਨਮੈਂਟ ਹੈ ਵੀ ਇੰਨੀਆਂ ਫੈਕਟਰੀਆਂ ਫੜੀਆਂ ਗਈਆਂ ਮਜੀਠੀਆ ਸਾਹਿਬ ਅਤੇ ਅਕਾਲੀ ਦਲ ਨੂੰ ਤਾਂ ਇਹ ਤਕਲੀਫ ਹੋ ਰਹੀ ਹੈ ਵੀ ਇਹ ਫੈਕਟਰੀਆਂ ਕਿਉਂ ਫੜੀਆਂ ਜਾ ਰਹੀਆਂ ਨੇ ਪੰਜਾਬ ਸਰਕਾਰ ਆਪਣੇ ਏਜੰਡੇ ਨੂੰ ਲੈ ਕੇ ਕਲੀਅਰ ਹੈ ਅਤੇ ਆਪਣਾ ਪੂਰਾ ਕੰਮ ਕਰ ਰਹੀ ਹੈ
तो इस गल नूं लैके असीं अज मिलना आए सी दूलो साहब नूं, उरे आ के पता लग्गिया कि वह अपने घर विच नहीं आ। कोई गलत गल नहीं है, जांच होनी चाहिए है, जांच बड़ी एजेंसियों पहले तो पंजाब PBI है जी, पंजाब की ब्यूरो वह एजेंसी है वो तो जांच करानी चाहिए है। जो जांच यदा मतलब उन्होंने पंजाब की जड़िया एडिया बड़िया एजेंसियां ने उन्होंने विश्वास नहीं है, तो CBI की क्यों, CBI की जांच की है, क्योंकि उरे पंजाब दे विच उन्होंने तो अपनी सरकार ते होना चाहिए, अपनी पुलिस ते मान होना चाहिए, तो जे कोई भी ऐसे आंसर नूं बख्शदे ने फिर जरूर जांच होनी चाहिए है, तो ये आए किसी भी बंदे नूं बख्शा नहीं जाना चाहिए। बड़ी मंदभागी गल है, जिहड़े इन्ने बंदे मरे ने, तो लेकिन हले तो पंजाब सरकार की ही जांच पूरी नहीं हुई, उहदी भी कोई रिपोर्ट नहीं आई। जब पंजाब सरकार की जांच दे विच जे कोई फर्क निकलता है तो जरूर जांच होनी चाहिए उच्च पदरी, लेकिन पहला ही उच्च पदरी जांच मंगनी इहदा मतलब तुहानू अपनी ही पुलिस ते यकीन नहीं। ये उस गल के खिलाफ धरना प्रदर्शन नहीं है भी CBI की उन्होंने जांच की मांग की है, यह धरना प्रदर्शन जिहड़ा पार्टी हाई कमांड के खिलाफ जी बोल रहे हैं, पार्टी के असूलों तो भटक गए, पार्टी की जिहड़े वर्कर जिहड़ा पार्टी का डिमोरलाइज होया होया, तो भी वो उन्होंने समझ नहीं आ रहा कि जो साडी हाई कमांड ही आपस दे विच इदां लड़ रही है तो असी किधर नूं जाइए। ये जिहड़ा पार्टी की छवि खराब होंदी है, पार्टी अपने सिद्धांतों तो भटक रही है, ये उहदे करके हलका वाइज जिहड़ा है ये पंजाब प्रदेश कांग्रेस कमेटी ने ड्यूटियां लाइया ने, अज हलका खन्ना की वारी सी, तो कोविड करके असी घट्टो घट बंदे लिआउण की कोशिश की है, तो कल पैल हल्के की वारी है, इदा हलका वाइज जिहड़ा ये सिलसिला चलता रहे। कैप्टन साहब की सरकार च ही अपनी पार्टी खिलाफ ही धरने दिते जा रहे हैं, पर कांग्रेस हाईकमांड इस मामले वाल हाले तक चुप ही दिखाई दे रही है। पंजाब कांग्रेस का यह आपसी कलेश 2022 च पार्टी लिए खतरनाक साबित हो सकता है, जेकर हाईकमांड वालों इस मामले ते देरी की गई तो आने वाले दिनों च कांग्रेस वड्डी फुट उभर के सामने आ सकती है। ब्यूरो रिपोर्ट चैनल पंजाबी। साडा हर एक प्रोग्राम वेखण ते साडे नाल जुड़न लई सबसक्राइब करो चैनल पंजाबी ते नोटिफिकेशन लई बैल आइकन वाले बटन ते क्लिक करो।